ਮਹਾਰਾਜਾ ਰਣਜੀਤ ਸਿੰਘ ਜੀ ਦੇ ਜੀਵਨ ਦੀ ਇੱਕ ਕਥਾ ਆਉਂਦੀ ਹੈ, ਉਹ ਕਹਿ ਕੇ ਅਸੀਂ ਦੂਜਾ ਸ਼ਬਦ ਪੜ੍ਹਦੇ ਹਾਂ। ਇੱਕ ਬਹੁਤ ਵੱਡਾ ਸਮਾਗਮ ਹੋਇਆ, ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਭਾਗ ਲਿਆ। ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਇੱਕ ਗੱਲ ਕਹੀ ਜਾਂਦੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਪਾਰਸ ਹੈ, ਤੇ ਪਾਰਸ ਦਾ ਮਤਲਬ ਹੁੰਦਾ ਜਿਹਦੇ ਨਾਲ ਕੋਈ ਲੋਹੇ ਦੀ ਚੀਜ਼ ਸੁਹਾ ਦਿੱਤੀ ਜਾਏ ਤਦ ਉਹ ਸੋਨਾ ਬਣ ਜਾਂਦੀ ਹੈ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨਾ ਹੌਲੀ ਹੌਲੀ ਚੱਲਦਿਆਂ ਚੱਲਦਿਆਂ ਇੱਕ ਬਜ਼ੁਰਗ ਮਾਤਾ ਆ ਗਈ। ਉਹ ਬਹੁਤ ਗਰੀਬ ਸੀ। ਉਸ ਬਜ਼ੁਰਗ ਮਾਤਾ ਦੇ ਕੋਲ ਇੱਕ ਲੋਹੇ ਦਾ ਤਵਾ ਸੀ। ਉਹਨੇ ਉਹ ਲੋਹੇ ਦਾ ਤਵਾ ਲਿਆ ਤੇ ਲੋਹੇ ਦਾ ਤਵਾ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਨਾ ਕੱਪੜਿਆਂ ਨੂੰ ਰਗੜਨ ਲੱਗ ਪਈ। ਦੁਨੀਆਂ ਦੇ ਵਿੱਚ ਬਹੁਤ ਬਾਦਸ਼ਾਹ ਹੋਏ ਨੇ, ਬੜੇ ਰਾਜੇ ਮਹਾਰਾਜੇ ਹੋਏ ਨੇ, ਬੜੇ ਧਨਵਾਨ ਹੋਏ ਨੇ, ਬੜੀ ਦੌਲਤ ਵਾਲੇ ਹੋਏ ਨੇ। ਕੁਝ ਐਸੇ ਵੀ ਹੋਏ ਨੇ ਜਿਨ੍ਹਾਂ ਨੇ ਕਬਰਾਂ ਤੱਕ ਪੁਟਾ ਲਈਆਂ ਸੀ ਕਿ ਜੇ ਕਬਰ ਦੇ ਵਿੱਚ ਵੀ ਕੋਈ ਇੱਕ ਅੱਧਾ ਧੇਲਾ ਪਿਆ, ਰੁਪਈਆ ਪਿਆ, ਕੋਈ ਮੋਹਰ ਪਈ ਹੈ ਤੇ ਉਹ ਵੀ ਕਢਾ ਲਈ ਜਾਏ। ਇਤਿਹਾਸਕਾਰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਉਹਨੇ ਤਵਾ ਘਸਾਉਣਾ ਸ਼ੁਰੂ ਕੀਤਾ ਨਾ, ਜਿਸ ਤਵੇ ਤੇ ਰੋਟੀਆਂ ਪਕਾਈਆਂ ਜਾਂਦੀਆਂ ਸੀ ਉਹ ਕਾਲਾ ਹੋ ਗਿਆ ਸੀ। ਜਦੋਂ ਤਵਾ ਘਸਾਇਆ ਤੇ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪੁਸ਼ਾਕ ਪਾਈ ਸੀ, ਜਿਹੜੇ ਉਹਨਾਂ ਨੇ ਕੱਪੜੇ ਪਾਏ ਸੀ, ਉਹ ਗੰਦੇ ਹੋ ਗਏ। ਜਿਹੜੇ ਉਹਨਾਂ ਦੇ ਨੌਕਰ ਸਨ, ਉਹਨਾਂ ਦੇ ਅਹਿਲਕਾਰ ਸਨ ਮਹਾਰਾਜਾ ਰਣਜੀਤ ਸਿੰਘ ਦੇ, ਉਹਨਾਂ ਨੇ ਉਸ ਬੀਬੀ ਨੂੰ ਪਕੜਿਆ ਤੇ ਪਕੜ ਕੇ ਦੂਰ ਲੈ ਗਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਪੁੱਛੀ, ਕਹਿੰਦੇ ਬੀਬੀ ਮੇਰੀ ਮਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਇਹ ਜਿਹੜਾ ਲੋਹੇ ਦਾ ਤਵਾ ਹੈ ਇਹ ਮੇਰੇ ਕੱਪੜਿਆਂ ਦੇ ਨਾਲ ਕਿਉਂ ਰਗੜਿਆ? ਤੇ ਬਜ਼ੁਰਗ ਮਾਤਾ ਕਹਿਣ ਲੱਗੀ ਵੀ ਮੇਰੀ ਲੜਕੀ ਦਾ ਵਿਆਹ ਆਉਣ ਵਾਲਾ, ਮੈਂ ਬੜੀ ਗਰੀਬ ਹਾਂ ਤੇ ਮੇਰੇ ਘਰ ਦੇ ਵਿੱਚ ਕੱਖ ਵੀ ਨਹੀਂ ਹੈ, ਤੇ ਜੇ ਲੜਕੀ ਦਾ ਵਿਆਹ ਕਰਨਾ ਤੇ ਚਾਰ ਪੈਸੇ ਤਾਂ ਹੋਣੇ ਚਾਹੀਦੇ ਨੇ ਕੋਲ। ਉਹ ਕਹਿੰਦੀ ਮੈਂ ਇਹ ਸੁਣਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ ਤੇ ਉਹਨਾਂ ਦੇ ਨਾਲ ਕੋਈ ਲੋਹੇ ਦੀ ਚੀਜ਼ ਛੁਆ ਦਿੱਤੀ ਜਾਏ ਤਾਂ ਉਹ ਸੋਹਣਾ ਬਣ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਜੀ ਹੱਸ ਪਏ, ਉਹਨਾਂ ਦੇ ਜਿਹੜੇ ਹੋਰ ਅਫਸਰ ਸਨ ਨਾਲ ਉਹਨਾਂ ਦੇ ਸਨ ਉਹ ਵੀ ਹੱਸ ਪਏ। ਉਹ ਕਹਿੰਦੇ ਬੀਬੀ ਤੇਰਾ ਦਿਮਾਗ ਕਮਲਾ ਹੋ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਸਰੀਰ ਨਾਲ ਲੋਹੇ ਦਾ ਤਵਾ ਘਸਾਉਣ ਨਾਲ ਇਹ ਕੋਈ ਸੋਨੇ ਦਾ ਨਹੀਂ ਹੋਣ ਲੱਗਾ। ਮਹਾਰਾਜਾ ਰਣਜੀਤ ਸਿੰਘ ਨੇ ਰੋਕ ਲਿਆ, ਉਹ ਕਹਿੰਦੇ ਹੋ ਗਿਆ, ਇਹ ਤਾਂ ਸੋਨੇ ਦਾ ਹੋ ਚੁੱਕਾ। ਉਹ ਮਾਤਾ ਬਹੁਤ ਖੁਸ਼ ਹੋਈ, ਗਰੀਬ ਸੀ ਨਾ, ਬੜੀ ਖੁਸ਼ ਹੋਈ। ਉਹਨੇ ਹੱਥ ਵਿੱਚ ਜਿਹੜਾ ਤਵਾ ਲਿਆ ਸੀ ਉਹਦੇ ਵੱਲ ਵੇਖਦੀ ਹੈ ਵੀ ਅਜੇ ਤੱਕ ਹੋਇਆ ਤਾਂ ਨਹੀਂ, ਪਰ ਮਹਾਰਾਜਾ ਜੀ ਕਹਿੰਦੇ ਨੇ ਹੋ ਗਿਆ। ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਅਫਸਰ ਸਨ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਨੇ ਇਸ ਬੀਬੀ ਦੇ ਕੋਲੇ ਤਵਾ ਲੈ ਲਓ ਤੇ ਜਿੰਨਾ ਭਾਰਾ ਤਵਾ ਹੈ ਤੋਲ ਕੇ ਉਹਨਾਂ ਸੋਨਾ ਦੇ ਦਿਓ। ਜਦੋਂ ਉਸ ਬੀਬੀ ਨੂੰ ਇਹ ਗੱਲ ਉਹਦੇ ਕੰਨਾਂ ਵਿੱਚ ਪਈ ਤੇ ਉਹਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ, ਤੇ ਜਦੋਂ ਉਹ ਲੋਹੇ ਦੇ ਤਵੇ ਦੇ ਬਰਾਬਰ ਸੋਨਾ ਤੋਲ ਕੇ ਦਿੱਤਾ ਨਾ ਤੇ ਵਾਕਈ ਉਹ ਜੈਕਾਰ ਕਰਦੀ ਹੋਈ ਇਹ ਸ਼ਬਦ ਕਹਿੰਦੀ ਹੋਈ ਚਲੇਗੀ ਕਿ ਲੋਕ ਕਹਿੰਦੇ ਸੀ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ, ਪਰ ਵਾਕਈ ਅੱਜ ਪਤਾ ਲੱਗਾ ਵੀ ਮਹਾਰਾਜਾ ਰਣਜੀਤ ਸਿੰਘ ਸੱਚਮੁੱਚ ਪਾਰਸ ਹੈ। ਇਹ ਤਦ ਮੈਂ ਇੱਕ ਗੱਲ ਕਹੀ ਹੈ ਵੀ ਦੁਨੀਆਂ ਵਿੱਚ ਬੜੇ ਬੜੇ ਵੱਡੇ ਬਾਦਸ਼ਾਹ ਹੋਏ ਨੇ, ਬੜੀ ਬੜੀ ਤਗੜੀ ਬਾਦਸ਼ਾਹ ਦੇ ਮਾਲਕ ਹੋਏ ਨੇ, ਪਰ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਰ ਕੋਈ ਵੀ ਨਹੀਂ ਸੀ। ਮੈਂ ਸ਼ੁਰੂਆਤ ਵਿੱਚ ਵੀ ਦੋ ਚਾਰ ਗੱਲਾਂ ਆਪ ਜੀ ਤੱਕ ਪਹੁੰਚਾਈਆਂ ਸਨ ਕਿ ਜਿਸ ਧਰਤੀ ਤੇ ਅੱਜ ਅਸੀਂ ਬੈਠੇ ਹਾਂ ਅਮਰੀਕਾ ਦੇ ਨੌਜਵਾਨ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋਣ ਲਈ ਜਾਇਆ ਕਰਦੇ ਸੀ। ਇੱਥੋਂ ਦੇ ਰੋਮ ਹੋ ਗਿਆ, ਚੀਨ ਹੋ ਗਿਆ, ਰੂਸ ਹੋ ਗਿਆ, ਆਦਿਕ ਜਿਹੜੇ ਦੇਸ਼ਾਂ ਦੇ ਬਾਦਸ਼ਾਹ ਹੁੰਦੇ ਸੀ ਉਹ ਤਰਲੇ ਲਈ ਦੇ ਹੁੰਦੇ ਸੀ ਵੀ ਸਾਨੂੰ ਮੌਕਾ ਦਿਓ, ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਤੇ ਅੰਗਰੇਜ਼ ਜਿਹੜੇ ਜਿਹਨਾਂ ਦੀ ਹਕੂਮਤ ਸੀ ਅੰਗਰੇਜ਼ਾਂ ਦੀ ਉੱਥੇ ਇੰਡੀਆ ਦੇ ਵਿੱਚ, ਕਿਉਂਕਿ ਬਹੁਤ ਵੱਡਾ ਹਿੰਦੁਸਤਾਨ ਦਾ ਇਲਾਕਾ ਅੰਗਰੇਜ਼ਾਂ ਨੇ ਜਿੱਤਿਆ ਹੋਇਆ ਸੀ, ਭਾਵੇਂ ਕਿ ਈਸਟ ਇੰਡੀਆ ਕੰਪਨੀ ਦੇ ਰਾਹੀਂ ਧੋਖੇ ਨਾਲ ਉਹਨਾਂ ਨੇ ਇੱਥੇ ਆਇਆ ਸੀ, ਜਿੱਤਿਆ ਸੀ, ਪਰ ਜਿੱਤਿਆ ਤਾਂ ਸੀ। ਤੇ ਉਹਨਾਂ ਨੇ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ, ਫਿਰ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੀ ਮੁਲਾਕਾਤ ਸਤਲੁਜ ਦੇ ਕੰਢੇ ਤੇ ਹੋਈ ਸੀ ਜਿੱਥੇ ਯਾਦਗਾਰ ਵੀ ਬਣਾਈ ਗਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਜਿੱਥੇ ਆਪਣੇ ਖੁੱਲ ਦਿਲੇ ਸੁਭਾਅ ਦੇ ਮਾਲਕ ਸਨ ਨਾ, ਉੱਥੇ ਨਿਆਂਕਾਰ ਵੀ ਬੜੇ ਵੱਡੇ ਸਨ। ਇਹੋ ਹੀ ਅੱਜ ਤੱਕ ਦੁਨੀਆਂ ਦੇ ਕਿਸੇ ਇਤਿਹਾਸਕਾਰ ਨੇ ਸ਼ਬਦ ਨਹੀਂ ਲਿਖੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਵਿੱਚ ਕਿਸੇ ਨੂੰ ਫਾਂਸੀ ਦਿੱਤੀ ਹੋਵੇ। ਨਹੀਂ, ਮੈਂ ਇੱਥੋਂ ਤੱਕ ਪੜ੍ਹ ਕੇ ਹੈਰਾਨ ਹੋ ਗਿਆ
ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜੇ ਲੋਕ ਗਲਤ ਵੀ ਸਨ, ਜਦੋਂ ਉਹ ਮਾਫ਼ੀ ਮੰਗ ਲੈਂਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਵੀ ਬਖਸ਼ ਦਿਆ ਕਰਦੇ ਸਨ। ਤੇ ਉਸ ਟਾਈਮ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ, ਉਹ ਜਿਹੜਾ ਸਾਡਾ ਦੇਸ਼ ਪੰਜਾਬ ਹੈ, ਅੱਜ ਵੀ ਜਦੋਂ ਕਿਤੇ ਗੀਤ ਆਉਂਦੇ ਨੇ, ਆਪਾਂ ਪੁਰਾਣੇ ਗੀਤ ਸੁਣਦੇ ਹਾਂ ਤਾਂ ਉਹਦੇ ਵਿੱਚ ਦੇਸ਼ ਪੰਜਾਬ ਸ਼ਬਦ ਲਿਖਿਆ ਜਾਂਦਾ ਹੈ। ਬੜੀ ਜਗ੍ਹਾ ਤੇ ਦੇਸ਼ ਪੰਜਾਬ ਸ਼ਬਦ ਲਿਖਿਆ ਹੁੰਦਾ, ਕਦੇ ਐਵੇਂ ਥੋੜ੍ਹੀ ਆਇਆ, ਇਹ ਵੱਖਰਾ ਦੇਸ਼ ਸੀ ਸਾਡਾ, ਵੱਖਰੀ ਕੰਟਰੀ ਸੀ। ਔਰ 1,45,000 ਵਰਗ, 1,45,000 ਵਰਗ ਮੀਲ ਦਾ ਖੇਤਰ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦਾ, ਜਿਹਦੀ ਉਸ ਟਾਈਮ ਦੀ 3 ਕਰੋੜ ਦੀ ਆਮਦਨ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਤੇ ਕਮਾਲ ਦੀ ਗੱਲ ਹੈ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਖੁਸ਼ਹਾਲ ਦੇਸ਼ ਮਹਾਰਾਜਾ ਰਣਜੀਤ ਸਿੰਘ ਦਾ ਸੀ ਉਸ ਟਾਈਮ। ਉਹ ਗੱਲ ਵੱਖਰੀ ਹੈ ਕਿ ਡੋਗਰਿਆਂ ਦੀ ਕਰਤੂਤ ਦੀ ਵਜ੍ਹਾ ਕਰਕੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਗੱਲ ਕਹੀ ਸੀ ਜਦੋਂ ਉਹਨਾਂ ਨੂੰ 1801 ਦੀ ਵਿਸਾਖੀ ਦੇ ਵਿੱਚ ਲਾਹੌਰ ਦੀ ਧਰਤੀ ਤੇ ਉਹਨਾਂ ਨੂੰ ਮਹਾਰਾਜ ਦਾ ਖਿਤਾਬ ਦਿੱਤਾ ਗਿਆ ਸੀ, ਤੇ ਮਹਾਰਾਜ ਦਾ ਖਿਤਾਬ ਦੇ ਕੇ ਲਾਹੌਰ ਦੇ ਸ਼ਹਿਨਸ਼ਾਹ ਬਣਾਇਆ ਗਿਆ ਸੀ, ਤਾਂ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਨੇ ਗੱਲ ਕਹੀ ਸੀ ਵੀ ਮੈਂ ਭਾਵੇਂ ਕਿ ਵਾਹਿਗੁਰੂ ਨੇ ਮੈਨੂੰ ਇੱਕ ਅੱਖ ਦਿੱਤੀ ਹੈ, ਮੈਂ ਹੋ ਸਕਦਾ ਇਸ ਕਰਕੇ ਦਿੱਤੀ ਹੋਵੇ ਮੈਂ ਇੱਕ ਅੱਖ ਦੇ ਨਾਲ ਸਾਰੇ ਸੰਸਾਰ ਨੂੰ, ਪੂਰੀ ਦੁਨੀਆਂ ਨੂੰ ਵੇਖਾਂ। ਤੇ ਉਹਨਾਂ ਨੇ ਕਿਹਾ ਸੀ ਭਾਵੇਂ ਇਹ ਸਿੱਖ ਰਾਜ ਹੈ ਪਰ ਇਹਦੇ ਵਿੱਚ ਸਾਰੇ ਬਰਾਬਰ ਹੋਣਗੇ, ਉਹ ਭਾਵੇਂ ਮੁਸਲਮਾਨ ਹੋਣ ਚਾਹੇ ਹਿੰਦੂ ਹੋਣ, ਸਾਰੇ ਬਰਾਬਰ ਹੋਣਗੇ। ਇਹੋ ਵਜ੍ਹਾ ਮਹਾਰਾਜਾ ਰਣਜੀਤ ਸਿੰਘ ਨੇ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਸੀ। ਯੂਪੀ ਬਿਹਾਰ ਦੇ ਜਿਹੜੇ ਲੋਕ ਸਨ ਉਹਨਾਂ ਨੂੰ ਵੀ ਪਦਵੀਆਂ ਦਿੱਤੀਆਂ ਸੀ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਦੇ ਵਿੱਚ। ਇਹ ਜਿਹੜੇ ਡੋਗਰੇ ਸਨ, ਗੁਲਾਬ ਚੰਦ ਡੋਗਰਾ, ਧਿਆਨ ਚੰਦ ਡੋਗਰਾ ਆਦਿਕ ਜਿਹੜੇ ਡੋਗਰੇ ਸਨ, ਜਿਨ੍ਹਾਂ ਦੀਆਂ ਕਰਤੂਤਾਂ ਦੀ ਵਜ੍ਹਾ ਕਰਕੇ ਸਾਡਾ ਰਾਜ ਸਾਡੇ ਹੱਥੋਂ ਗਿਆ, ਮਹਾਰਾਜਾ ਰਣਜੀਤ ਸਿੰਘ ਇਹਨਾਂ 'ਤੇ ਵਿਸ਼ਵਾਸ ਬਹੁਤ ਕਰਿਆ ਕਰਦੇ ਸੀ, ਕਿਉਂਕਿ ਭਾਵੇਂ ਮਹਾਰਾਜਾ ਰਣਜੀਤ ਸਿੰਘ ਨੂੰ ਕਈ ਵਾਰ ਕਹਿ ਦਿੱਤਾ ਗਿਆ ਸੀ ਵੀ ਇਹ ਲੋਕ ਸਹੀ ਨਹੀਂ, ਪਰ ਮਹਾਰਾਜਾ ਰਣਜੀਤ ਸਿੰਘ ਜੀ ਕਿਹਾ ਕਰਦੇ ਸਨ ਸ਼ਾਇਦ ਕਿਤੇ ਲੋਕ ਇਹ ਨਾ ਕਹਿਣ ਵੀ ਇਹ ਹੋਰ ਧਰਮ ਦੇ ਨੇ ਇਸ ਕਰਕੇ ਵਿਤਕਰਾ ਕੀਤਾ ਜਾ ਰਿਹਾ। ਪਰ ਬੜੇ ਖੁੱਲ੍ਹ ਦਿਲੇ ਸੁਭਾਅ ਦੇ ਮਹਾਰਾਜਾ ਰਣਜੀਤ ਸਿੰਘ ਜੀ, ਜਿਨ੍ਹਾਂ ਦਾ ਜਨਮ 13 ਨਵੰਬਰ 1780 ਦੇ ਵਿੱਚ ਗੁਜਰਾਂ ਵਾਲੇ ਸਰਦਾਰ ਮਹਾਂ ਸਿੰਘ ਅਤੇ ਮਾਤਾ ਰਾਜ ਕੌਰ ਦੀ ਕੁੱਖ ਤੋਂ ਹੋਇਆ। ਮੈਂ ਪੜ੍ਹਿਆ ਸੀ ਇਹਨਾਂ ਦਾ ਪਹਿਲਾ ਨਾਮ ਬੁੱਧ ਸਿੰਘ ਰੱਖਿਆ ਗਿਆ ਸੀ, ਮਾਤਾ ਰਾਜ ਕੌਰ ਨੇ ਇਹਨਾਂ ਦਾ ਨਾਮ ਬੁੱਧ ਸਿੰਘ ਰੱਖਿਆ ਸੀ। ਇਸ ਗੱਲ ਦੀ ਖਬਰ ਜਦੋਂ ਪਹੁੰਚੀ ਨਾ ਸਰਦਾਰ ਮਹਾਂ ਸਿੰਘ ਤੱਕ ਵੀ ਮੇਰੇ ਘਰ ਦੇ ਵਿੱਚ ਪਰਮਾਤਮਾ ਨੇ ਸੁੰਦਰ ਪੁੱਤਰ ਦੀ ਦਾਤ ਦਿੱਤੀ ਹੈ, ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਪੈਦਾ ਹੋਏ ਬੁੱਧ ਸਿੰਘ ਦੇ ਨਾਮ ਤੋਂ, ਤਾਂ ਉਸ ਟਾਈਮ ਇਹਨਾਂ ਦੇ ਪਿਤਾ ਸਰਦਾਰ ਮਹਾਂ ਸਿੰਘ ਜੀ ਇੱਕ ਜੰਗ ਜਿੱਤ ਕੇ ਆਏ ਸੀ, ਮੈਦਾਨੇ ਜੰਗ ਵਿੱਚ ਫਤਿਹ ਕਰਕੇ ਆਏ ਸਨ। ਜਦੋਂ ਇਹ ਘਰ ਦੇ ਵਿੱਚ ਆਏ ਤਦ ਉਹਨਾਂ ਨੇ ਇਹਨਾਂ ਦਾ ਨਾਮ ਬੁੱਧ ਸਿੰਘ ਬਦਲ ਕੇ ਰਣਜੀਤ ਸਿੰਘ ਰੱਖਿਆ, ਤੇ ਇਹੀ ਨਾਮ ਬਾਅਦ ਵਿੱਚ ਸੰਸਾਰ 'ਚ ਪ੍ਰਸਿੱਧ ਹੋਇਆ।